ਭੈਣ ਸਾਹਿਬ ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ, ਕੀ ਹਾਲ ਚਾਲ ਨੇ ਤੁਹਾਡੇ? ਬਹੁਤ ਵਧੀਆ ਟਵਾਣਾ ਸਾਹਿਬ, ਕਰਦੇ ਕਲਾ ਜੀ, ਸਤਿ ਸ੍ਰੀ ਅਕਾਲ ਤੁਹਾਨੂੰ ਵੀ ਤੇ ਸਾਰੇ ਸਰੋਤਿਆਂ ਨੂੰ। ਕੀ ਬਾਤ ਹੈ ਜੀ। ਟਹਿਣਾ ਸਾਹਿਬ, ਇੱਕ ਸਭ ਤੋਂ ਪਹਿਲਾਂ ਇੱਕ ਦੁੱਖ ਭਰੀ ਘਟਨਾ ਜਿਹੜੀ ਕਿ ਕੱਲ ਮੰਗਲਵਾਰ ਨੂੰ ਬਰੂਤ ਦੇ ਵਿਚ ਜਿਹੜੀ ਵਾਪਰੀ ਹੈ, ਧਮਾਕੇ ਦੇ ਵਿਚ 100 ਤੋਂ ਵੱਧ ਮੌਤਾਂ ਹੋਈਆਂ ਨੇ, 4000 ਤੋਂ ਵੱਧ ਲੋਕ ਜ਼ਖਮੀ ਹੋਏ ਨੇ। ਅੱਜ ਵੀ ਲੋਕ ਆਪਣਿਆਂ ਨੂੰ ਉਡੀਕ ਰਹੇ ਨੇ, ਤਰਸ ਰਹੇ ਨੇ ਕੋਈ ਸੁੱਖ ਦਾ ਸਾਹ ਆਵੇ। ਕੀ ਆ ਉਹ ਕਹਾਣੀ, ਹੈ ਕੋਈ ਨਜ਼ਰ ਤੁਹਾਡੀ? ਹਾਂ ਬਿਲਕੁਲ ਜੀ, ਜਿਸ ਤਰੀਕੇ ਦੇ ਨਾਲ ਇੱਥੇ ਕੈਮੀਕਲ ਗੋਦਾਮ ਦੇ ਵਿਚ ਧਮਾਕਾ ਹੋਣ ਦੀਆਂ ਖ਼ਬਰਾਂ ਮਿਲੀਆਂ, ਜਿਸ ਤਰੀਕੇ ਨਾਲ ਤੁਸੀਂ ਮੌਤਾਂ ਦੀ ਗੱਲ ਕੀਤੀ ਹੈ, ਜਿਸ ਤਰੀਕੇ ਨਾਲ ਤੁਸੀਂ ਜ਼ਖਮੀਆਂ ਦੀ ਗੱਲ ਕੀਤੀ ਹੈ, ਇਹ ਆਪਣੇ ਆਪ ਦੇ ਵਿਚ ਬਹੁਤ ਦੁਖਦਾਈ ਗੱਲ ਹੈਗੀ ਆ, ਇਹ ਬੜੀ ਚਿੰਤਾਜਨਕ ਗੱਲ ਹੈਗੀ ਆ, ਤੇ ਇਸ ਗੱਲ ਦੇ ਉੱਤੇ ਦੁੱਖ ਪ੍ਰਗਟ ਕਰ ਸਕਦੇ ਹਾਂ। ਹੁਣ ਇਸ ਤੋਂ ਵੱਧ ਤਾਂ ਕੁਝ ਕੀਤਾ ਨਹੀਂ ਜਾ ਸਕਦਾ, ਪਰ ਗੱਲ ਇਹ ਜੀ ਕਿ ਆਉਂਦੇ ਸਮੇਂ ਦੇ ਵਿਚ ਇਸ ਮਾਮਲੇ ਦੀ ਕੁੱਲ ਪੜਤਾਲ ਦੇ ਵਿਚੋਂ ਕੀ ਨਿਕਲ ਕੇ ਸਾਹਮਣੇ ਆਉਂਦਾ, ਇਹ ਵਕਤ ਬਿਆਨ ਕਰੂਗਾ। ਉਦਾਂ ਪੜਤਾਲ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ ਗਿਆ ਜੀ। ਜੀ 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 ਬਿਲਕੁਲ, ਚਲੋ ਦੇਖਦੇ ਹਾਂ ਜੀ। ਬਾਕੀ ਤੁਹਾਡੀ ਗੱਲ ਸਹੀ ਹੈ ਵੀ ਨਿਕਲ ਕੇ ਕੀ ਸਾਹਮਣੇ ਆਊਗਾ ਉਹ ਤਾਂ ਪਤਾ ਲੱਗ ਜੂਗਾ। ਤੇ ਅਗਲੀ ਜਿਹੜੀ ਗੱਲ ਹੈ ਜੀ, ਅਯੋਧਿਆ ਦੇ ਵਿਚ ਰਾਮ ਮੰਦਰ ਦਾ ਨੀਂਹ ਪੱਥਰ ਰੱਖ ਦਿੱਤਾ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਉਹਨਾਂ ਨੇ ਖਾਸ ਜਿਹੜਾ ਕਿ ਇੱਕ ਵੱਖਰੇ ਹੀ ਅੰਦਾਜ਼ ਦੇ ਵਿਚ ਬੜੀ ਸ਼ਰਧਾ ਦੇ ਨਾਲ, ਨਿਮਰਤਾ ਦੇ ਨਾਲ ਲੰਮੇ ਪੈ ਕੇ ਅਰਦਾਸ ਕੀਤੀ ਹੈ, ਤੇ ਬੜੇ ਚਿਰਾਂ ਤੋਂ ਜਿਹੜੀ ਗੱਲ ਲਮਕੀ ਹੋਈ ਸੀ ਉਹ ਅੱਜ ਗੱਲ ਪੂਰੀ ਹੋ ਗਈ ਹੈ। ਵੱਖੋ ਵੱਖਰੀਆਂ ਪ੍ਰਕਿਰਿਆਵਾਂ ਜਿਹੜੀਆਂ ਨੇ ਵੱਖੋ ਵੱਖਰੇ ਧਰਮਾਂ ਤੋਂ ਲੋਕਾਂ ਤੋਂ ਜਿਹੜੀਆਂ ਮਿਲ ਰਹੀਆਂ ਨੇ, ਕੀ ਖਿਆਲ ਹੈ ਤੁਹਾਡਾ? ਦੇਖੋ ਗੱਲ ਤਾਂ ਪਹਿਲੀ ਇਹ ਹੈਗੀ ਜੀ ਕਿ ਕੋਈ ਇਸ ਗੱਲ ਦਾ ਬੁਰਾ ਨਾ ਇਸ ਗੱਲ ਦਾ ਸਮਝੇ ਕਿ ਕਿਉਂ ਕਹਿ ਰਹੇ ਹਾਂ, ਅਸਲ ਦੇ ਵਿਚ ਮਾਮਲੇ ਦੀ ਹਕੀਕਤ ਨੂੰ ਸਮਝਣ ਦੀ ਲੋੜ ਆ। ਮੈਨੂੰ ਲੱਗਦਾ ਵੀ ਇਤਿਹਾਸ ਦੇ ਵਿਚ ਸ਼ਾਇਦ ਕਿਤੇ ਇਹ ਗੱਲ ਨਾ ਲਿਖੀ ਜਾਵੇ ਵੀ ਜਦੋਂ ਭਾਰਤ ਕੋਰੋਨਾ ਮਹਾਮਾਰੀ ਦੇ ਕਰਕੇ ਜੂਝ ਰਿਹਾ ਸੀ, ਜਦੋਂ ਭਾਰਤ ਦੇ ਵਿਚ ਲੋਕ ਮਰ ਰਹੇ ਸੀ ਤੇ ਦਿਨ ਦੇ ਵਿਚ 50,000 ਕੇਸ ਸਾਹਮਣੇ ਆ ਰਿਹਾ ਸੀ, ਜਦੋਂ ਗ੍ਰਹਿ ਮੰਤਰੀ ਨੂੰ ਵੀ ਕੋਰੋਨਾ ਹੋ ਚੁੱਕਿਆ ਸੀ, ਉਸ ਵਕਤ ਕਿਸੇ ਹਸਪਤਾਲ ਦੀ ਨੀਂਹ ਰੱਖੀ ਗਈ, ਉਸ ਵਕਤ ਇੱਕ ਧਾਰਮਿਕ ਸਥਾਨ ਦੀ ਨੀਂਹ ਰੱਖੀ ਗਈ ਹੈ ਭਾਰਤ ਦੇ ਵਿਚ। ਜੇ ਇਹ ਇੱਕ ਧਾਰਮਿਕ ਮਾਮਲਾ ਹੈਗਾ, ਧਾਰਮਿਕ ਮਾਮਲੇ ਦੇ ਉੱਤੇ ਕੋਈ ਟਿੱਪਣੀ ਨੀ ਕਰਕੇ ਰਾਜੀ, ਇਸ ਕਰਕੇ ਚਲੋ ਜੇ ਰਾਮ ਮੰਦਿਰ ਬਣ ਗਿਆ ਜਾਂ ਬਣਨ ਦੇ ਲਈ ਨੀਂਹ ਪੱਥਰ ਰੱਖਿਆ, ਸਭ ਨੂੰ ਵਧਾਈਆਂ, ਬੜੀ ਚੰਗੀ ਗੱਲ ਹੈ। ਜੇਕਰ ਇਹ ਲੱਗਦਾ ਜੀ ਕਿ ਰਾਮ ਮੰਦਿਰ ਦੀ ਜ਼ਰੂਰਤ ਸੀ ਤਾਂ, ਪਰ ਉਸ ਤੋਂ ਅਗਲੀ ਗੱਲ ਇਹ ਹੈਗੀ ਕਿ ਜੇਕਰ ਰਾਮ ਮੰਦਿਰ ਦਾ ਨੀਂਹ ਪੱਥਰ ਕੱਲ ਰੱਖ ਦਿੱਤਾ, ਇਹਦਾ ਮਤਲਬ ਇਹ ਨੀ ਗਾ ਕਿ ਅੱਜ ਤੋਂ ਉੱਥੇ ਉਸਾਰੀ ਦਾ ਕੰਮ ਸ਼ੁਰੂ ਹੋ ਜਾਣ। ਉਹਦਾ ਕਾਰਨ ਇਹ ਹੈ ਕਿ ਰਾਮ ਮੰਦਿਰ ਦਾ ਤਾਂ ਹਾਲੇ ਨਕਸ਼ਾ ਨੀ ਪਾਸ ਹੋਇਆ, ਰਾਮ ਮੰਦਿਰ ਦਾ ਨਕਸ਼ਾ ਪਾਸ ਕਰਾਉਣ ਦੇ ਉੱਤੇ 1.5 ਤੋਂ 2 ਕਰੋੜ ਰੁਪਇਆ ਲੱਗਣਾ, ਜਿੰਨੇ ਚਿਰ ਨਕਸ਼ਾ ਨੀ ਪਾਸ ਹੁੰਦਾ ਉਨੀ ਦੇਰ ਤੱਕ ਇੱਥੇ ਇੱਥੇ ਇੱਟ ਨੀ ਲੱਗਣੀ। ਉਸ ਤੋਂ ਅਗਲੀ ਗੱਲ ਇਹ ਹੈ ਕਿ ਭਾਰਤ ਦੇ ਪ੍ਰਧਾਨ ਮੰਤਰੀ ਦੇ ਕਦੇ ਜਿਸ ਤਰੀਕੇ ਦੀਆਂ ਗੱਲਾਂ ਕੀਤੀਆਂ ਉੱਥੇ ਜਾ ਕੇ ਅਯੋਧਿਆ ਦੇ ਵਿੱਚ, ਮੈਂ ਉਹਦੇ ਉੱਤੇ ਹੈਰਾਨ ਬਹੁਤ ਆ। ਅੱਛਾ, ਇੱਕ ਤਾਂ ਉਹ ਕਹਿੰਦੇ ਬਈ ਜੋ ਗੁਰੂ ਗੋਬਿੰਦ ਸੀਗੇ, ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਨੇ ਵੀ ਰਮਾਇਣ ਲਿਖੀ ਆ। ਉਹ ਕਹਿੰਦੇ ਜੀ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਗੋਬਿੰਦ ਰਮਾਇਣ ਲਿਖੀ ਆ। ਫਿਰ ਉਹ ਕਹਿੰਦੇ ਵੀ ਜਿਹੜਾ ਅੱਜ ਦਾ ਦਿਨ ਆ 5 ਅਗਸਤ ਦਾ, ਇਹ 15 ਅਗਸਤ ਵਰਗਾ ਹੀ ਆ। ਮੈਂ ਹੈਰਾਨ ਆ ਇਸ ਗੱਲ ਦੇ ਉੱਤੇ ਵੀ ਇੱਕ ਧਰਮ ਦੇ ਲੋਕਾਂ ਨੂੰ ਖੁਸ਼ ਕਰਨ ਦੇ ਲਈ 15 ਅਗਸਤ ਦੇ ਨਾਲ ਉਹਦੀ ਮਹਾਨਤਾ ਨੂੰ ਜੋੜ ਕੇ ਦੇਖਿਆ ਜਾਂਦਾ। 15 ਅਗਸਤ ਸਾਨੂੰ ਆਜ਼ਾਦੀ ਮਿਲੀ ਸੀ, ਕਿੰਨੇ ਲੋਕਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਸੀ, ਕਿੰਨੇ ਲੋਕਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਸੋ ਉਸ ਤੋਂ ਬਾਅਦ ਸਾਨੂੰ ਆਜ਼ਾਦੀ ਮਿਲੀ। ਪਰ ਜੇਕਰ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਜੇਕਰ ਮੰਦਿਰ ਦਾ ਨੀਂਹ ਪੱਥਰ ਰੱਖਣ ਵਾਲਾ ਸਮਾਂ ਜਿਹੜਾ ਇਹ 15 ਅਗਸਤ ਵਰਗਾ, ਫਿਰ ਤਾਂ ਇਹਦੇ ਉੱਤੇ ਹੈਰਾਨੀ ਹੋਣੀ ਕੁਦਰਤੀ ਵੀ ਆ। ਉਸ ਤੋਂ ਬਾਅਦ ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਭਾਈ ਅੱਜ ਮੇਰੀ ਚਿਰਾਂ ਦੀ ਰੀਝ ਪੂਰੀ ਹੋ ਗਈ ਹੈ। ਸੰਵਿਧਾਨਕ ਨਿਯਮਾਂ ਦੇ ਮੁਤਾਬਕ ਜਿਹੜਾ ਸਾਡੇ ਦੇਸ਼ ਦਾ ਮੁਖੀ ਹੁੰਦਾ ਉਹ ਕਿਸੇ ਵੀ ਇੱਕ ਧਰਮ ਦੇ ਨਾਲ ਨਹੀਂ ਜੁੜਦਾ, ਉਹਦੇ ਵੀ ਸਾਰੇ ਧਰਮ ਬਰਾਬਰ ਹੁੰਦੇ ਆ। ਉਹ ਇਹ ਨੀ ਕਹਿੰਦਾ ਵੀ ਇਕੱਲੇ ਸਿੱਖ ਧਰਮ ਨੂੰ ਮੰਨੋ, ਉਹ ਇਹ ਨੀ ਗੱਲ ਕਹਿੰਦਾ ਜੀ ਕਿ ਇਕੱਲੇ ਮੁਸਲਮਾਨ ਧਰਮ ਨੂੰ ਮੰਨਿਆ ਜਾਵੇ, ਉਹਦੇ ਨੇ ਸਭਨਾਂ ਧਰਮਾਂ ਦਾ ਸਤਿਕਾਰ ਕਰਨਾ ਹੁੰਦਾ। ਪਰ ਜਿਸ ਤਰੀਕੇ ਦੇ ਨਾਲ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਇੱਕ ਧਰਮ ਵਿਸ਼ੇਸ਼ ਦੀ ਗੱਲ ਕਰਦੇ ਆ, ਉਹਦੇ ਉੱਤੇ ਕਿੰਤੂ ਤਾਂ ਹੋਣਾ ਚਾਹੀਦਾ, ਪਰ ਕਿੰਤੂ ਹੋਇਆ ਬਿਲਕੁਲ ਨਹੀਂ, ਕਿਉਂਕਿ ਸਭ ਨੂੰ ਵੋਟਾਂ ਚਾਹੀਦੀਆਂ। ਤੇ ਜੇਕਰ ਇਸ ਮਾਮਲੇ 'ਤੇ ਰੌਲਾ ਪੈ ਗਿਆ ਤਾਂ ਫਿਰ ਉਹ ਕਹੇਗੇ ਵੀ ਤੁਸੀਂ ਹਿੰਦੂ ਭਾਈਚਾਰੇ ਦੇ ਖਿਲਾਫ ਹੈਗੇ ਆ, ਸੋ ਹਿੰਦੂ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਾਂ, ਪਰ ਸਮੇਂ ਦੀ ਹਕੀਕਤ ਜਿਹੜੀ ਉਹ ਕਈ ਕਿਸਮ ਦੇ ਸਵਾਲ ਖੜੇ ਕਰਦੀ ਹੈ। ਪਰ ਟਹਿਣ ਸਾਹਿਬ, ਜਿਹੜੇ ਸਾਡੇ ਚਮਚੇ ਨੇ ਸਿੱਖ ਧਰਮ ਦੇ ਵਿਚ, ਗਿਆਨੀ ਇਕਬਾਲ ਸਿੰਘ ਵਰਗੇ ਸਾਬਕਾ ਜਥੇਦਾਰ ਨੇ, ਉਹ ਕਹਿੰਦੇ ਨੇ ਕਿ ਗੁਰੂ ਨਾਨਕ ਦੇਵ ਤੇ ਗੁਰੂ ਗੋਬਿੰਦ ਸਿੰਘ ਨੂੰ
ਲਵ ਕੁਸ਼ ਦੇ ਵੰਸ਼ਜ ਦੱਸਿਆ ਉਹਨਾਂ ਨੇ ਅੱਜ ਇਹ ਕਮਾਲ ਦੀ ਗੱਲ ਹੈ ਵੀ ਉਹਨਾਂ ਦੀ ਔਲਾਦ ਨੇ ਇਹ ਉਹਨਾਂ ਦੇ ਵੰਸ਼ ਵਿੱਚੋਂ ਨੇ ਇਹ ਜੇ ਸਾਡੇ ਆਪ ਜਥੇਦਾਰ ਇਹ ਗੱਲ ਕਹਿ ਰਹੇ ਨੇ ਫਿਰ ਤਾਂ ਕੋਈ ਕੁਛ ਵੀ ਕਹਿ ਸਕਦਾ ਸਾਡੇ ਬਾਰੇ ਦੇਖੋ ਗੱਲ ਇਹ ਹੈਗੀ ਹੈ ਜੀ ਕਿ ਸਿੱਖੀ ਨੂੰ ਅਸਲ ਕੋਣਾ ਨਾ ਜਿਹੜਾ ਉਹ ਆਪਣੇ ਦੇ ਕਰਕੇ ਲੱਗਾ ਰੌਲਾ ਇਹ ਨੀ ਗਾ ਵੀ ਬਾਹਰੋਂ ਕੋਈ ਚੀਜ਼ ਕਹਿੰਦਾ ਰੌਲਾ ਇਹ ਹੈ ਵੀ ਸਾਡੇ ਆਪਣੇ ਚ ਹੋ ਗਏ ਆ ਹੁਣ ਇਕਬਾਲ ਸਿੰਘ ਵਰਗਿਆਂ ਦਾ ਕੋਈ ਦੁੱਖੀ ਦਾ ਯੋਗਦਾਨ ਨੀ ਗਾ ਨਾ ਸਿੱਖੀ ਦੇ ਵਿੱਚ ਨਾ ਸਮਾਜ ਦੇ ਵਿੱਚ ਨਾ ਉਹਦੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਨਾ ਆਪਣੀ ਜ਼ਿੰਦਗੀ ਦੇ ਵਿੱਚ ਸੋ ਜਿਸ ਤਰੀਕੇ ਦੇ ਨਾਲ ਉਹਨੇ ਗੱਲਾਂ ਕਹੀਆਂ ਉਹਦੇ ਉੱਤੇ ਕਿੰਤੂ ਹੋਣਾ ਕੁਦਰਤੀ ਹੈ ਪਹਿਲਾਂ ਤਾਂ ਮੈਂ ਇਹ ਪੜਿਆ ਵੀ ਭਾਈ ਪ੍ਰਧਾਨ ਮੰਤਰੀ ਮੋਦੀ ਕਹਿੰਦੇ ਆ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਰਮਾਇਣ ਵੀ ਲਿਖੀ ਆ ਫਿਰ ਮੈਂ ਇਹ ਦੇਖਿਆ ਵੀ ਇਕਬਾਲ ਸਿੰਘ ਹੋਰੀ ਕੀ ਕਹਿੰਦੇ ਆ ਮੈਂ ਕਿਹਾ ਵੀ ਠੀਕ ਹੀ ਕਹਿੰਦੇ ਆ ਫਿਰ ਤਾਂ ਸਾਰੇ ਲੋਕ ਵੀ ਇਕਬਾਲ ਸਿੰਘ ਹੋਰੀ ਤਾਂ ਕੁਝ ਵੀ ਕਹਿ ਸਕਦੇ ਆ ਇਕਬਾਲ ਸਿੰਘ ਹੋਰਾਂ ਨੇ ਅੱਜ ਤੱਕ ਕੁਝ ਵੀ ਕਿਹਾ ਅਸੀਂ ਪ੍ਰਧਾਨ ਮੰਤਰੀ ਮੋਦੀ ਨੂੰ ਕੀ ਕਹਿੰਦੇ ਕਿਉਂਕਿ ਅਸੀਂ ਤਾਂ ਹੁਣ ਤੱਕ ਇਹ ਗੱਲ ਕਹਿ ਨਹੀਂ ਉਹ ਇੱਕ ਧਰਮ ਦੇ ਚੱਕਰ ਦੇ ਵਿੱਚ ਸਾਰੇ ਧਰਮਾਂ ਨੂੰ ਸਿੱਕੇ ਟੰਗੀ ਜਾਂਦੇ ਆ ਉਹ ਸਭ ਧਰਮ ਦੀ ਗੱਲ ਨੀ ਕਰਦੇ ਉਹ ਸਭਨਾਂ ਧਰਮਾਂ ਦੇ ਸਤਿਕਾਰ ਦੀ ਗੱਲ ਨੀ ਕਰਦੇ ਪਰ ਸਾਡੇ ਆਪਣੇ ਜਿਹਨਾਂ ਨੂੰ ਅਸੀਂ ਜਥੇਦਾਰ ਕਹਿੰਦੇ ਆ ਉਹ ਵੀ ਤਾਂ ਜਥੇਮਾਰ ਬਣੇ ਹੋਏ ਆ ਉਹਨਾਂ ਦੇ ਵੱਲੋਂ ਜਿਹੜੇ ਬਿਆਨ ਜਾਰੀ ਕੀਤੇ ਜਾਂਦੇ ਆ ਇਹ ਵੀ ਕੌਮ ਦੇ ਵਿੱਚ ਸਿੱਖਾਂ ਦੇ ਵਿੱਚ ਘੱਟ ਭੰਬਲ ਭੂਸਾ ਪੈਦਾ ਕਰਨ ਵਾਲੇ ਹੈ ਨੀ ਬਿਲਕੁਲ ਬਿਲਕੁਲ ਬਹੁਤ ਵੱਡੀ ਗੱਲ ਹੈ ਜੀ ਦੇਖਦੇ ਆ ਇਹਦੇ ਉੱਤੇ ਅਕਾਲ ਤਖ਼ਤ ਸਾਹਿਬ ਕਿਹਾ ਜਾ ਉਹਨਾਂ ਤੇ ਕੀ ਅਸਰ ਹੁੰਦਾ ਜਾਂ ਕੀ ਪੈਂਤੜਾ ਲੈਂਦੇ ਆ ਉਹ ਕਿ ਅੱਗੋਂ ਨੂੰ ਕੀ ਕਰਦੇ ਨੇ ਗਿਆਨੀ ਇਕਬਾਲ ਸਿੰਘ ਦੇ ਬਿਆਨ ਦੇ ਉੱਤੇ ਦੂਜੇ ਪਾਸੇ ਚੱਲੀਏ ਆਪਾਂ ਕਾਂਗਰਸ ਦੇ ਉੱਤੇ ਟਹਿਣਾ ਸਾਹਿਬ ਮੱਧ ਪ੍ਰਦੇਸ਼ ਦੇ ਵਿੱਚ ਕਾਂਗਰਸੀ ਅੰਦਰੂਨੀ ਲੜਾਈ ਦੇ ਕਰਕੇ ਕੀ ਹੋਇਆ ਸਾਰਿਆਂ ਨੂੰ ਪਤਾ ਹੈ ਰਾਜਸਥਾਨ ਦੇ ਵਿੱਚ ਕੀ ਹੋਣ ਜਾ ਰਿਹਾ ਇਹ ਵੀ ਪਤਾ ਹੈ ਹੁਣ ਵਾਰੀ ਜਿਹੜੀ ਪੰਜਾਬ ਦੀ ਇੱਕੋ ਇੱਕ ਸੂਬਾ ਜਿੱਥੇ ਕਾਂਗਰਸ ਦਾ ਰਾਜ ਹੈ ਜਿਹੜਾ ਕਿ ਪੰਜਾਬ ਦੇ ਵਿੱਚ ਵੀ ਵਿਵਾਦ ਜਿਹੜਾ ਅੰਦਰ ਅੰਦਰ ਕਾਂਗਰਸ ਦੇ ਆਪਣੀ ਪਾਰਟੀ ਦੇ ਅੰਦਰਲਾ ਵਿਵਾਦ ਜਿਹੜਾ ਉਹ ਬਾਹਰ ਆ ਚੁੱਕਿਆ ਆਲਰੇਡੀ ਪ੍ਰਤਾਪ ਸਿੰਘ ਬਾਜਵਾ ਤੇ ਸੁਨੀਲ ਜਾਖੜ ਮਿਹਣੋ ਮਿਹਣੀ ਹੋ ਰਹੇ ਨੇ ਪ੍ਰਤਾਪ ਸਿੰਘ ਬਾਜਵਾ ਨੇ ਖਰੀਆਂ ਖਰੀਆਂ ਸੁਣਾਤੀਆਂ ਅੱਜ ਸੁਨੀਲ ਜਾਖੜ ਜੀ ਨੂੰ ਦੇਖੋ ਪਹਿਲੀ ਗੱਲ ਤਾਂ ਤੁਹਾਡਾ ਸਭ ਇਹ ਹੈ ਵੀ ਚਲੋ ਪਾਰਟੀਆਂ ਦੇ ਵਿੱਚ ਨਾ ਦੂਰੋ ਦੂਰੀ ਕਈ ਵਾਰ ਹੋ ਜਾਂਦੇ ਬੰਦੇ ਪਰ ਜੇਕਰ ਉਸ ਗੱਲ ਨੂੰ ਬਾਹਰ ਨਿਕਲਣ ਤੋਂ ਪਹਿਲਾਂ ਹੀ ਆਪਣਿਆਂ ਨੂੰ ਪਤਿਆ ਕੇ ਭਰੋਸੇ ਤੇ ਲੈ ਕੇ ਨਾਲ ਤੁਰਿਆ ਜਾਵੇ ਤਾਂ ਉਹਦੇ ਵਰਗੀ ਰੀਸ ਕੋਈ ਨੀ ਹੁੰਦੀ ਫਿਰ ਬੰਦੇ ਦਾ ਜਲੂਸ ਵੀ ਨਹੀਂ ਨਿਕਲਦਾ ਤੇ ਜਿਹੜੀ ਏਕਤਾ ਉਹ ਵੀ ਖਤਮ ਨਹੀਂ ਹੁੰਦੀਗੀ ਤੇ ਸਾਰਾ ਕੁਝ ਬਰਕਰਾਰ ਰਹਿੰਦਾ ਚੰਗੇ ਤਰੀਕੇ ਨਾਲ ਪਰ ਜਿਸ ਤਰੀਕੇ ਦੀਆਂ ਖ਼ਬਰਾਂ ਪੰਜਾਬ ਕਾਂਗਰਸ ਦੇ ਵਿੱਚੋਂ ਆ ਰਹੀਆਂ ਇਹ ਕੋਈ ਚੰਗੀ ਗੱਲ ਨਹੀਂ ਹੈਗੀ ਪਹਿਲੇ ਚੇਤੇ ਹੋਣਾ ਕਿ ਇੱਕ ਵੇਲਾ ਸੀਗਾ ਜਿਹੜੇ ਪ੍ਰਤਾਪ ਸਿੰਘ ਬਾਜਵਾ ਹੋਰੀ ਵੀ ਕਾਂਗਰਸ ਦੇ ਪ੍ਰਧਾਨ ਹੁੰਦੇ ਸੀ ਉਦੋਂ ਹੋ ਕੇ ਪ੍ਰਧਾਨ ਜੀ ਕੈਪਟਨ ਅਮਰਿੰਦਰ ਸਿੰਘ ਲੈ ਆਏ ਸੀਗੇ ਹਾਈਕਮਾਨ ਦੇ ਉੱਤੇ ਦਬਾਅ ਬਣਾ ਕੇ ਫਿਰ ਪ੍ਰਤਾਪ ਸਿੰਘ ਬਾਜਵਾ ਨੇ ਇੱਕ ਵੇਲੇ ਇਹ ਗੱਲ ਕਹੀ ਸੀ ਜਦੋਂ ਵਿਨੋਦ ਖੰਨਾ ਦੀ ਮੌਤ ਹੋ ਗਈ ਗੁਰਦਾਸਪੁਰ ਦੇ ਵਿੱਚ ਲੋਕ ਸਭਾ ਦੀ ਜ਼ਿਮਨੀ ਚੋਣ ਹੋਣੀ ਸੀ ਬਾਜਵਾ ਨੇ ਇਹ ਗੱਲ ਕਹੀ ਸੀ ਵੀ ਮੇਰੇ ਟੱਬਰ ਨੂੰ ਟਿਕਟ ਦੇ ਦਿੱਤੀ ਜਾਵੇ ਉਦੋਂ ਕੈਪਟਨ ਸਾਹਿਬ ਕਹਿੰਦੇ ਨਾ ਬਈ ਇੱਕ ਪਰਿਵਾਰ ਇੱਕ ਅਹੁਦਾ ਇਹ ਆਪਾਂ ਰੂਲ ਬਣਾਇਆ ਇਹ ਆਪਾਂ ਨਿਯਮ ਬਣਾ ਲਿਆ ਪਰ ਉਹ ਨਿਯਮ ਆਪੇ ਤੋੜਤਾ ਆਪ ਹੁਣ ਕੈਪਟਨ ਸਾਹਿਬ ਮੁੱਖ ਮੰਤਰੀ ਹੈ ਘਰ ਵਾਲੀ ਉਹਨਾਂ ਦੀ ਸੰਸਦ ਮੈਂਬਰ ਆ ਜੇ ਤਾਂ ਦੂਜਾ ਬੰਦਾ ਉਹਦੇ ਉੱਤੇ ਨਿਯਮ ਲਾਗੂ ਕਰਨਾ ਜੇ ਆਪਦੀ ਗੱਲ ਆ ਫਿਰ ਇਹ ਨਿਯਮ ਲਾਗੂ ਨਹੀਂ ਹੁੰਦਾ ਕਿਸੇ ਵੇਲੇ ਸ਼ਮਸ਼ੇਰ ਸਿੰਘ ਵੱਲੋਂ ਵੀ ਪੰਜਾਬ ਕਾਂਗਰਸ ਦਾ ਪ੍ਰਧਾਨ ਹੁੰਦਾ ਸੀ ਪਰ ਉਹਨਾਂ ਦੇ ਕੋਲੋਂ ਵੀ ਪ੍ਰਧਾਨਗੀ ਜਿਵੇਂ ਗਈ ਆਪਾਂ ਜਾਣਦੇ ਹਾਂ ਸੋ ਸ਼ਮਸ਼ੇਰ ਸਿੰਘ ਵੱਲੋਂ ਤੇ ਪ੍ਰਤਾਪ ਸਿੰਘ ਬਾਜਵਾ ਇਸ ਵਕਤ ਕਾਂਗਰਸ ਦੀ ਰਾਜ ਸਭਾ ਦੇ ਮੈਂਬਰ ਆ ਪੰਜਾਬ ਤੋਂ ਤੇ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਉਹਨਾਂ ਦੀ 36 ਦਾ ਅੰਕੜੇ ਵਾਲੀ ਗੱਲ ਆ ਦੋਹਾਂ ਨੇ ਪਿਛਲੇ ਦਿਨੀ ਜਦੋਂ ਹੁਣ 110 ਦੇ ਕਰੀਬ ਲੋਕਾਂ ਦੀ ਮੌਤ ਜ਼ਹਿਰੀਲੀ ਦਾਰੂ ਦੇ ਕਰਕੇ ਹੋ ਗਈ ਆ ਤਾਂ ਇਹਨਾਂ ਦੋਹਾਂ ਨੇ ਜਾ ਕੇ ਪੰਜਾਬ ਦੇ ਰਾਜਪਾਲ ਵੀਪੀ ਸਿੰਘ ਬਦਨੌਰ ਨੂੰ ਇੱਕ ਮੰਗ ਪੱਤਰ ਦਿੱਤਾ ਇਹ ਕਹਿੰਦੇ ਜੀ ਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਵੱਧ ਗਿਆ ਸਰਕਾਰ ਨੇ ਕੁਝ ਨਹੀਂ ਕੀਤਾ ਇਸ ਕਰਕੇ CBI ਜਾਂਚ ਕਰਵਾਈ ਜਾਵੇ ਇਹ ਸਾਰੇ ਮਾਮਲੇ ਹੁਣ ਆਪਣੇ ਆਪ ਦੇ ਵਿੱਚ ਇਹ ਗੱਲ ਬਹੁਤ ਵੱਡੀ ਹੈ ਕਿ ਕਾਂਗਰਸੀ ਹੀ ਕਾਂਗਰਸ ਦੇ ਉੱਤੇ CBI ਜਾਂਚ ਦੀ ਮੰਗ ਕਰਾਉਣ ਕਾਂਗਰਸੀ ਹੀ ਇਹ ਗੱਲ ਆਖੀ ਜਾਣਗੀ ਕਿ ਸਾਡੀ ਸਰਕਾਰ ਨੇ ਪੰਜਾਬ ਨੂੰ ਨਸ਼ਾ ਚ ਡੋਬਤਾ ਸਾਡੀ ਸਰਕਾਰ ਨੇ ਕੋਈ ਪ੍ਰਵਾਹ ਨਹੀਂ ਕੀਤੀ ਜੀ ਪੰਜਾਬ ਖਤਮ ਹੋ ਚੁੱਕਾ ਸੋ ਇਹੋ ਜਿਹੀਆਂ ਖ਼ਬਰਾਂ ਸਾਹਮਣੇ ਆ ਗਈਆਂ ਸੁਨੀਲ ਜਾਖੜ ਨੇ ਪੱਤੇ ਭਾਰੇ ਲਾਉਣ ਦੇ ਵਿੱਚ ਇੱਕ ਚਿੱਠੀ ਲਿਖਤੀ ਸੋਨੀਆ ਗਾਂਧੀ ਨੂੰ ਵੀ ਬਾਜਵੇ ਨੂੰ ਤੇ ਦੂਲੋ ਨੂੰ ਪਾਰਟੀ ਦੇ ਵਿੱਚੋਂ ਕੱਢਣਾ ਸਮੇਂ ਦੀ ਲੋੜ ਬਣ ਚੁੱਕੀ ਹੈ ਇਹ ਗੱਲ ਕਹਿਤੀ ਵੀ ਇਹ ਦੋਵੇਂ ਜਣੇ ਪਾਰਟੀ ਦੀ ਪਿੱਠ ਦੇ ਵਿੱਚ ਸੁਰਾ ਮਾਰਦੇ ਆ ਇਹਨਾਂ ਦੋਹਾਂ ਜਣਿਆਂ ਨੇ ਹਮੇਸ਼ਾ ਗੱਦਾਰੀ ਕੀਤੀ ਹੈ ਇਹ ਦੋਵੇਂ ਜਣੇ ਪਾਰਟੀ ਦਾ ਭਵਿੱਖ ਦੇ ਵਿੱਚ ਬਹੁਤ ਵੱਡਾ ਨੁਕਸਾਨ ਕਰ ਸਕਦੇ ਆ ਇਸ ਕਰਕੇ ਇਹਨਾਂ ਨੂੰ ਮੂੰਹ ਨਾ ਲਾਇਆ ਜਾਵੇ ਤੇ ਇਹ ਨਾ ਹੋਵੇ ਹੋਰ ਚੰਗ ਚਾੜ ਦੇਣ ਪਾਰਟੀ ਤੋਂ ਕੱਢ ਦਿੱਤਾ ਜਾਵੇ
ਹੁਣ ਬਾਜਵਾ ਤੇ ਦੂਰੋਂ ਜਾਖੜ ਨੂੰ ਪੈ ਨਿਕਲੇ ਉਹ ਕਹਿੰਦੇ ਜਾਖੜ ਨੂੰ ਵੀ ਤੂੰ ਤਾਂ ਧੂਤੂ ਆ ਕੈਪਟਨ ਦਾ ਅਸੀਂ ਧੂਤੂ ਨੀ ਗਏ ਤੂੰ ਤਾਂ ਕੈਪਟਨ ਦਾ ਨੱਕ ਮੂੰਹ ਅੱਖ ਕਿਉਂਕਿ ਜੋ ਕੈਪਟਨ ਨੇ ਬੋਲਣਾ ਬੰਦਾ ਤੂੰ ਬੋਲਦਾ ਜਿਵੇਂ ਉਹ ਕਹਿੰਦੇ ਆ ਉਵੇਂ ਤੁਹਾਨੂੰ ਕਰਨਾ ਪੈਂਦਾ ਪਰ ਸਾਡੀਆਂ ਜ਼ਮੀਰਾਂ ਜਿਉਂਦੀਆਂ ਹਾਲੇ ਤੁਹਾਡੇ ਵੱਲੋਂ ਮਰੀਆਂ ਨੀ ਬਾਜਵਾ ਨੇ ਇਹ ਗੱਲ ਕਹੀ ਵੀ ਕਿ ਮੈਂ ਪੰਜਾਬ ਦੇ ਵਿੱਚ ਨਸ਼ਾ ਵਾਲੇ ਮੁੰਡੇ ਦੇ ਉੱਤੇ ਕੈਪਟਨ ਨੂੰ ਜਦੋਂ ਵੀ ਚਿੱਠੀ ਲਿਖੀ ਆ ਤਾਂ ਕੈਪਟਨ ਨੇ ਉਹ ਚਿੱਠੀ ਪੜ੍ਹੀ ਨੀ ਜੀ ਕੈਪਟਨ ਕਹਿ ਕੇ ਦੇ ਮੈਨੂੰ ਕੋਈ ਚਿੱਠੀ ਮਿਲੀ ਜੇਕਰ ਉਹ ਚਿੱਠੀ ਨੀ ਪੜ੍ਹਦੇ ਜੇਕਰ ਉਹ ਚਿੱਠੀ ਨੂੰ ਜਾਇਜ਼ ਨੀ ਸਮਝਦੇ ਤਾਂ ਪੰਜਾਬ ਦੇ ਮੁੱਦਿਆਂ ਦੀ ਗੱਲ ਅਸੀਂ ਕਰਦੇ ਹਾਂ ਅਸੀਂ ਕਿਹੜਾ ਆਪਦੇ ਘਰ ਦੀ ਗੱਲ ਕਰਦੇ ਹਾਂ ਹੁਣ ਵੀ ਦੂਰੋਂ ਤੇ ਬਾਜਵਾ ਨੇ ਇਹ ਗੱਲ ਕਹੀ ਹੈ ਵੀ ਅਸੀਂ ਪੰਜਾਬ ਦੇ ਨੇਤਾ ਪੰਜਾਬ ਦੇ ਰਾਜ ਸਭਾ ਦੇ ਮੈਂਬਰ ਆ ਪੰਜਾਬ ਦਾ ਹੀ ਅਸੀਂ ਮੁੱਦਾ ਚੁੱਕਿਆ ਅਸੀਂ ਕਿਹੜਾ ਇਹ ਗੱਲ ਕਹਿੰਦੇ ਵੀ ਭਾਈ ਬਗਾਨਾ ਮੁੱਦਾ ਚੁੱਕੀਏ ਜੇ ਪੰਜਾਬ ਦੇ ਵਿੱਚ ਨਸ਼ੇ ਬਹੁਤ ਆ ਲੋਕ ਮਰ ਰਹੇ ਆ ਤੁਹਾਡੀ ਜ਼ਿੰਮੇਵਾਰੀ ਬਣਦੀ ਆ ਕਿ ਲੋਕਾਂ ਨੂੰ ਬਚਾਈਏ ਤੇ ਤੁਸੀਂ ਅੱਗੇ ਇਹ ਗੱਲ ਕਹਿੰਦੇ ਵੀ ਭਾਈ ਸੱਚ ਬੋਲਣਾ ਮਨਾ ਹੈ ਤਾਂ ਭਾਈ ਫਿਰ ਇਹਦਾ ਨਹੀਂ ਹੋਣਾ ਦੋਵਾਂ ਨੇਤਾਵਾਂ ਨੇ ਇਹ ਗੱਲ ਕਹੀ ਹੈ ਵੀ ਚਿੱਠੀਆਂ ਭਾਵੇਂ ਚਾਰ ਹੋਰ ਲਿਖਣਾ ਜਿਹਨੂੰ ਜੋ ਮਰਜ਼ੀ ਸ਼ਿਕਾਇਤ ਲਾ ਦੇ ਪਰ ਅਸੀਂ ਭਾਈ ਸੱਚ ਬੋਲਣਾ ਜਾਰੀ ਰੱਖਣਾ ਪ੍ਰਤਾਪ ਸਿੰਘ ਬਾਜਵਾ ਨੇ ਇਹ ਗੱਲ ਕਹੀ ਹੈ ਕਿ ਆਪਣੀ ਜ਼ਮੀਰ ਆ ਜਿਹੜੀ ਉਹ ਜਿਉਂਦੀ ਰੱਖਣੀ ਚਾਹੀਦੀ ਹੈ ਜਾਖੜ ਸਾਹਿਬ ਤੇ ਜਿਹੜੇ ਸ਼ਮਸ਼ੇਰ ਸਿੰਘ ਦੂਲੋ ਆ ਉਹਨਾਂ ਨੇ ਇਹ ਗੱਲ ਕਹੀ ਹੈ ਜਾਖੜ ਨੂੰ ਵੀ ਆਪਦੀ ਪੀੜ੍ਹੀ ਦੇ ਥੱਲੇ ਛੋਟਾ ਮਾਰ ਕੇ ਦੇਖੋ ਤੁਸੀਂ ਖੜੇ ਕਿੱਥੇ ਗਏ ਆ ਸੋ ਦੋਵੇਂ ਨੇਤਾ ਜਿਹੜੇ ਉਹ ਬਗਾਵਤ ਦੇ ਉੱਤੇ ਉੱਤਰ ਆਏ ਆ ਆਉਂਦੇ ਦਿਨਾਂ ਦੇ ਵਿੱਚ ਹਾਈਕਮਾਨ ਦੇ ਵੱਲੋਂ ਜਾਖੜ ਨੂੰ ਸਮਝਾਇਆ ਜਾਂਦਾ ਜਾਂ ਬਾਜਵਾ ਤੇ ਦੂਲੋ ਨੂੰ ਸਮਝਾਇਆ ਜਾਂਦਾ ਇਹ ਵਕਤ ਦੱਸੂਗਾ ਪਰ ਕੁਝ ਕੁ ਭਰੋਸੇਯੋਗ ਸੂਤਰ ਇਹ ਵੀ ਗੱਲ ਦੱਸਦੇ ਆ ਵੀ ਬਾਜਵਾ ਤੇ ਦੂਲੋ ਨੇ ਐਵੇਂ ਨਹੀਂ ਇੱਦਾਂ ਸਥਿਤ ਰੱਖਿਆ ਇਹ ਨਹੀਂ ਹੋ ਸਕਦਾ ਵੀ ਉਹਨਾਂ ਨੂੰ ਭਾਜਪਾ ਦਾ ਇਸ਼ਾਰਾ ਹੋਵੇ ਭਾਜਪਾ ਦਾ ਸਮਰਥਨ ਹੋਵੇ ਵੀ ਆਉਂਦੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਕੋਈ ਵੱਡਾ ਪਟਾਕਾ ਪੈਣਾ ਹੋਵੇ ਜੀ ਜੀ ਉਧਰ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਬੜੇ ਸ਼ਾਂਤ ਬੈਠੇ ਨੇ ਚੁੱਪ ਬੈਠੇ ਨੇ ਉਹ ਕਿਹੜੀ ਘੜੀ ਦੀ ਉਡੀਕ ਕਰ ਰਹੇ ਨੇ ਦੇਖੋ ਮੈਨੂੰ ਇਹ ਨਿੱਜੀ ਤੌਰ ਦੇ ਉੱਤੇ ਗੱਲ ਮਾੜੀ ਲੱਗੀ ਹੈ ਤੁਹਾਡੀ ਕਿਸੇ ਨਾਲ ਬਣਦੀ ਹੈ ਤੁਹਾਡੀ ਕਿਸੇ ਨਾਲ ਨਹੀਂ ਬਣਦੀ ਇਹ ਇੱਕ ਵੱਖਰੀ ਗੱਲ ਹੈ ਪਰ ਤੁਹਾਡੇ ਇਲਾਕੇ ਦੇ ਵਿੱਚ ਤੁਹਾਡੇ ਹਲਕੇ ਦੇ ਵਿੱਚ ਇੰਨਾ ਕੁਝ ਹੋ ਗਿਆ ਤੇ ਆਪਾਂ ਹਲੇ ਤੱਕ ਚੁੱਪ ਬੈਠੇ ਹੋ ਗਏ ਆਪਾਂ ਲੋਕਾਂ ਦੇ ਵਿੱਚ ਨਾਲ ਜਾਈਏ ਇਹ ਇੱਕ ਬੜੀ ਮਾੜੀ ਗੱਲ ਹੈ ਦੇਖੋ ਮੇਰੀ ਕਿਸੇ ਦੇ ਨਾਲ ਕਿਵੇਂ ਆ ਇਹ ਇੱਕ ਵੱਖਰੀ ਗੱਲ ਹੈ ਪਰ ਗੱਲ ਇਹ ਹੈ ਜੀ ਕਿ ਜਦੋਂ ਮੈਨੂੰ ਲੋਕਾਂ ਨੇ ਚੁਣਿਆ ਹੋਇਆ ਤੇ ਮੈਂ ਲੋਕਾਂ ਦਾ ਨੁਮਾਇੰਦਾ ਤੇ ਮੇਰੇ ਹਲਕੇ ਦੇ ਵਿੱਚ ਸਮੱਸਿਆ ਆਈ ਹੋਵੇ ਜਾਂ ਮੇਰੇ ਜ਼ਿਲ੍ਹੇ ਦੇ ਵਿੱਚ ਸਮੱਸਿਆ ਆਈ ਹੋਵੇ ਤਾਂ ਉੱਥੇ ਮਨੁੱਖ ਹੋਣ ਦੇ ਨਾਤੇ ਤੇ ਇੱਕ ਵਿਧਾਇਕ ਹੋਣ ਦੇ ਨਾਤੇ ਜ਼ਰੂਰ ਜਾਣਾ ਚਾਹੀਦਾ ਬਿਲਕੁਲ ਹੁਣ ਨਵਜੋਤ ਸਿੰਘ ਸਿੱਧੂ ਇਸ ਮਾਮਲੇ ਦੇ ਵਿੱਚ ਵੀ ਚੁੱਪ ਆ ਜਾਂ ਤਾਂ ਮੈਂ ਹੈਰਾਨ ਹਾਂ ਇਸ ਗੱਲ ਦੇ ਉੱਤੇ ਸਿੱਧੂ ਹੋਈ ਚੁੱਪ ਨਹੀਂ ਹੁੰਦੇ ਤੇ ਜਾਂ ਫਿਰ ਸ਼ੁਰੂ ਨਹੀਂ ਹੁੰਦੇ ਇਹ ਦੋ ਹੀ ਬਟਨ ਲੱਗੇ ਮੇਰੇ ਖਿਆਲ ਵੀ ਜਾਂ ਤਾਂ ਆਪਾਂ ਚੁੱਪ ਨਹੀਂ ਕਰਨਾ ਜਾਂ ਆਪਾਂ ਬੋਲਣਾ ਹੀ ਨੀਗਾ ਸੋ ਪਤਾ ਵੀ ਉਹ ਕਿਹੜੇ ਮੌਕੇ ਦੀ ਉਡੀਕ ਦੇ ਵਿੱਚ ਆ ਹਾਲੇ ਤੱਕ ਉਹਨਾਂ ਨੇ ਇੱਕ ਸ਼ਬਦ ਮੂੰਹ ਦੇ ਵਿੱਚੋਂ ਨਹੀਂ ਕੱਢਿਆ ਜਦੋਂ ਤੋਂ ਉਹਨਾਂ ਨੂੰ ਮੰਤਰੀ ਅਹੁਦੇ ਤੇ ਲਾਇਆ ਗਿਆ ਉਹਨਾਂ ਨੇ ਇੱਕ ਸ਼ਬਦ ਵੀ ਨਹੀਂ ਬੋਲਿਆ ਗਾ ਤੇ ਜਦੋਂ ਬੋਲਦੇ ਹੁੰਦੇ ਆ ਉਦੋਂ ਉਹ ਗਲ ਪੜਾਕੇ ਪਾ ਦਿੰਦੇ ਆ ਸੋ ਇਸ ਵਕਤ ਚਾਹੀਦਾ ਇਸ ਗੱਲ ਦੀ ਲੋੜ ਇਸ ਗੱਲ ਦੀ ਆ ਕਿ ਪੰਜਾਬ ਦੇ ਜਿੰਨੇ ਵੀ ਵਿਧਾਇਕ ਆ ਭਾਵੇਂ ਉਹ ਕਾਂਗਰਸੀ ਆ ਭਾਵੇਂ ਆਪ ਵਾਲੇ ਭਾਵੇਂ ਅਕਾਲੀ ਤੇ ਭਾਵੇਂ ਭਾਜਪਾ ਪੀੜਿਤ ਪਰਿਵਾਰਾਂ ਦੀ ਸਾਰ ਲੈਣ ਉਹਨਾਂ ਨੂੰ ਧਾਰਸ ਦੇਣ ਉਹਨਾਂ ਦੀ ਮਦਦ ਦੇ ਲਈ ਅਹਿਦ ਕਰਨ ਵਾਅਦੇ ਕਰਨ ਪਰ ਮੈਨੂੰ ਲੱਗਦਾ ਵੀ ਨਵਜੋਤ ਸਿੰਘ ਸਿੱਧੂ ਸਾਡੇ ਹੋਰ ਮੌਕੇ ਦੀ ਉਡੀਕ ਦੇ ਵਿੱਚ ਆ ਉਦਾਂ ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਦੇ ਲੋਕ ਵੀ ਸਿਆਣੇ ਬਟ ਕਿਉਂਕਿ ਜਿਹੜੇ ਇਹ ਦਾਰੂ ਪੀ ਕੇ ਮਰ ਚੁੱਕੇ ਆ ਇਹਨਾਂ ਨੇ ਕੋਈ ਸਮਾਜ ਦੇ ਸੁਧਾਰ ਦੇ ਵਿੱਚ ਯੋਗਦਾਨ ਨਹੀਂ ਪਾਇਆ ਗਾ ਇਹਨਾਂ ਦੀਆਂ ਵੀ ਗਲਤੀਆਂ ਤੇ ਜਿਹੜੇ ਸ਼ਰਾਬ ਵੇਚਣ ਵਾਲੇ ਆ ਉਹਨਾਂ ਦੀਆਂ ਵੀ ਗਲਤੀਆਂ ਤੇ ਸਾਡੀ ਸਰਕਾਰ ਤਾਂ ਗਲਤ ਹੈਗੀ ਹੈ ਪਰ ਸਾਡੀ ਇੱਕ ਆਦਤ ਬਣ ਚੁੱਕੀ ਹੈ ਵੀ ਭਾਈ ਗਲਤੀ ਭਾਵੇਂ ਅਸੀਂ ਕੀਤੀ ਹੋਵੇ ਕਹਿਣਾ ਅਸੀਂ ਇਹ ਵੀ ਸਰਕਾਰ ਸਾਨੂੰ ਮੁਆਵਜ਼ਾ ਦੇਵੇ ਮੈਂ ਇਸ ਗਰੀਬੀ ਦੇ ਨਾਲ ਮੈਂ ਇਸ ਗੱਲ ਕਰਕੇ ਸਹਿਮਤ ਹਾਂ ਵੀ ਭਾਈ ਗਰੀਬ ਬੰਦੇ ਦੀ ਮਦਦ ਹੋਣੀ ਚਾਹੀਦੀ ਹੈ ਪਰ ਗਰੀਬ ਬੰਦੇ ਦੀ ਸਮਝ ਵੀ ਹੋਣੀ ਚਾਹੀਦੀ ਹੈ ਵੀ ਭਾਈ ਆਹ ਚੀਜ਼ ਮੇਰੀ ਜ਼ਿੰਦਗੀ ਦੇ ਲਈ ਘਾਤਕ ਆ ਜੇਕਰ ਮੈਂ ਮਰ ਗਿਆ ਤਾਂ ਮੇਰੇ ਟੱਬਰ ਦਾ ਕੀ ਬਣੂਗਾ ਉਦੋਂ ਅਸੀਂ ਕਹਿ ਦਿੰਦੇ ਵੀ ਪੰਜਾਬੀ ਭੋਲੇ ਹੁੰਦੇ ਹਨ ਤੇ ਇਸ ਕਰਕੇ ਭਾਈ ਭਵਿੱਖ ਦੇ ਵਿੱਚ ਪੰਜਾਬੀ ਆ ਜਿਹੜੇ ਉਹ ਇੰਨੇ ਭੋਲੇ ਨਾ ਬਣਨ ਕਿ ਆਪ ਹੀ ਮਰ ਜਾਣ ਆਪਦੀ ਜ਼ਿੰਦਗੀ ਨੂੰ ਬਚਾ ਕੇ ਰੱਖਣ ਦੀ ਲੋੜ ਆ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ ਟਹਿਣਾ ਸਾਹਿਬ ਜੇ ਆਪਾਂ ਦੂਜੀ ਗੱਲ ਕਰੀਏ ਜ਼ਹਿਰੀਲੀ ਸ਼ਰਾਬ ਦੀ ਉਹ ਗੱਲ ਕਰੀਏ ਮੁੱਖ ਮੰਤਰੀ ਵੱਲੋਂ ਕਤਲ ਕੇਸ ਕਰਨ ਦਾ ਹੁਕਮ ਦਿੱਤੇ ਗਏ ਨੇ ਤੇ ਨਾਲ ਦੀ ਨਾਲ ਦੋ ਸੀਟਾਂ ਕਾਇਮ ਹੋਈਆਂ ਨੇ ਤੇ ਦੋ ਮੰਤਰੀ ਕਾਂਗਰਸ ਦੇ ਮੇਰਾ ਖਿਆਲ ਹੈ ਜ਼ਹਿਰੀਲੀ ਸ਼ਰਾਬ ਦੇ ਮਾਮਲੇ ਚ ਜਿਹੜੇ ਪੀੜਿਤ ਪਰਿਵਾਰ ਨੇ ਉਹਨਾਂ ਨੂੰ ਮਿਲ ਕੇ ਵੀ ਆਏ ਨੇ ਜੀ ਦੇਖੋ ਜੀ ਗੱਲ ਇਹ ਹੈਗੀ ਆ ਕਿ ਮੰਤਰੀ ਜਾਣਗੇ ਅਰੁਣਾ ਚੌਧਰੀ ਹੋਈ ਵੀ ਜਾ ਰਹੇ ਆ ਹੋਰ ਵੀ ਵੱਖ ਵੱਖ ਮੰਤਰੀ ਆ ਜਿਹੜੇ ਉਹ ਇੱਥੇ ਜਾ ਕੇ ਆ ਰਹੇ ਆ ਮਦਦ ਦੀ ਗੱਲ ਕਰ ਰਹੇ ਆ ਮਦਦ ਤਾਂ ਉਹਨਾਂ ਨੇ ਐਲਾਨ ਹੀ ਦਿੱਤੀ ਆ ਸਰਕਾਰ ਨੇ ਵੀ ਦੋ ਦੋ ਲੱਖ ਰੁਪਈਆ ਇੱਕ ਇੱਕ ਟੱਬਰ ਦੇ ਜੀਵਨ ਦੇ ਵਾਂਗੇ
इलाज है जो सरकारी तौर पर करा लेंगे जोड़े लोग इस वक्त बीमार है। सो यह वक्त दसू तो मामले के नवा मोड़ की होगा, पर गल यह है जी के चोर भी नहीं सको चोर की मार नहीं मारो, क्योंकि जिस तरीके नशा का कम वध्या क्योंकि बनाने वाले भी ओह जे है वरतने वाले भी ओह जे है। हम कैप्टन अमरिंदर ने गल कह भी जो पंजाब के सारी पुलिस सारा प्रशासन इस गल के उत्ते लगा हुआ भी असी छेती छेती कोरोना खत्म कर गए तो उस वक्त ये लोग धक्का कर गए हैं, इन्होंने लोगों को बर्दाश्त नहीं किया जाऊगा। मेरी सोच यह है भी जेकर चलो उन्होंने ये कुछ किया तो आप भी कुछ नहीं किया गया, यह गल मन के देखिए, क्योंकि जरूरत तो इस गल की सी एक पासे ध्यान रखते रखते बाकी भी सबना पासों के वाल आप ख्याल कर दे, पर आप भी ख्याल नहीं किया गया तो जेड़े पासे आप कहने भी ख्याल किया भी पंजाब के कोरोना मकाना तो अपने को कोरोना नहीं मुकया, तो पहला आप गल कहने भी ख्याल किया नशा मकाना तो अपने को नशा भी नहीं मुकेगा, इस करके आप सवाल का सवाल तो यह भी है। हम मंत्री जा रहे हैं राजनीति हो रही है, कोई कहना कैप्टन अस्तीफा दे दे, कोई कहना इस मामले की सीबीआई जांच हो जाए, कोई कहना अकाली जिहड़ा चंगे है, कोई कहना जी इन बंदों शहीद करार करो जोड़े तहान उतर गए हैं, इन मामलों के नाल कोई मसला हल नहीं होना। यह 15 दिन के मामले है, 15 दिन बाद इस मामले की एक भी खबर नहीं लभनी, इस गल का मैं पक्का यकीन है। जी जी बिल्कुल, उधर पता लगे जी कोरोना है ओ कैप्टन दी रहायश तक जानी कैप्टन दी बरूहां तक पहुंच गई। देखो गल ए जी कि जिहड़ी कोरोना की समस्या ये इदा नहीं भी भाई किसी अमीर नूं हो ते गरीब नूं नहीं होना, जां गरीब नूं हो ते अमीर बच जाना, जां ये भी नहीं है भी भाई ये सिर्फ ते सिर्फ राजनीतिक लोगों नूं हुंदी ते वोटां नूं नहीं होनी समस्या, ये समस्या सब नूं हो रही है ते सारे लोगों नूं सोचना ते विचारना बनता समझना बनता। सो उस तो अगली गल ए जी कि जेकर पंजाब के मुख्यमंत्री दे सीआरपीएफ दे 14 जो कर्मचारी है उन्होंने भी कोरोना हो सकता तो मतलब यह है कि मुख्यमंत्री के घर तक कोरोना पहुंच चुका। भारत के बहुत सारे नेतावान हुण तक कोरोना होया, पंजाब के कई विधायकों हुण तक कोरोना हो चुका, पर मुख्यमंत्री के घर तक 14 दिन जिहड़े और निजी सुरक्षा के सुषमा फार्म हाउस के उत्ते जिहड़े हैगे कर्मचारी वो कोरोना पीड़ित हो गए, तो अपने आप के बड़ी एक चिंता वाली गल है। बेनती फिर पंजाब के लोगों को यही है भी संभलन संभलन की लोड़ सब तो वड्डी है इस वक्त जिहड़ी कि लोग कदर नहीं कर रहे इस गल की, क्योंकि पंजाब के लोगों के लिए एक टिचर वर्गा हो गया कोरोना कि कोरोना आप कहने एवें मार रहे हैं तुम किसी बंदे को गल करके देख लो भी यार कितने कोरोना ना हो जाए मूह ढक ला वो जोड़ा कोरोना वो सरकार ड्रामे कर देगा एवं कोरोना कराना करी जाते हैं परवाह नहीं करी भी होंगी अपना बिल्कुल सिस्टम ठीक है आप हूं आप शुरू तो इदा इदा नहीं 3600 गल कर लेनिया पर 20 रुपया का मास्क नहीं पहनना। बिल्कुल बिल्कुल सही गल है तुहाडी, पुलिस की सख्ती के बावजूद भी यह मास्क नहीं पाते। टैनर साहब जे देखा जाए पता एक लग्या जी सुप्रीम कोर्ट ने सुशांत राजपूत मामले च एक नवे जड़े दिशा निर्देश दिते ने, काफी बड़ी चर्चा अज जड़ी रिया चतुर्वेदी रिया चतुर्वेदी जड़ी कि उहदी फ्रेंड भी सी मेरे लगता वह भी कड़िकी दे विच फसूगी, कई खुलासे नवे होणगे, की ख्याल तुहाडा? देखो जी एक ना कुड़ी ने जिहड़ी कि सुशांत सिंह राजपूत की सैकटरी सीगी उहने सुशांत राजपूत की खुदकुशी तो पहला छाल मारी सीगी काफी उच्ची इमारत तो उन्हें खुदकुशी करनी सी। अच्छा उहदा नाम सीगा सालियान दिया सालियान। अच्छा तो उस कुड़ी की खुदकुशी तो बाद कई किस्म के सवाल खड़े हुए पर बाद दे विच गल यह समझी गई भी भाई वह कुड़ी किसी गलों परेशान सी उन्हें खुदकुशी कर ली, फिर सुशांत राजपूत ने भी खुदकुशी कर ली, हुण यह जिहड़ी कुड़ी सालियान सी जिहड़ी कि उहदी सैकटरी सी सुशांत राजपूत दी उहदे बाबत खबर आउण लगियां। बीजेपी के एक नेता ने यह गल कही है भी उन्हें खुदकुशी नहीं थी की कतल किया गया से। उस नेता के कहने के मुताबिक इस कुड़ी के नाल जबर गुनाह होया तो जबर गुनाह तो बाद उसकी खुदकुशी नहीं उन्हें मार दिता गया। हुण इस मामले की भी पड़ताल कराने की लोड़ है, सुशांत राजपूत ने खुदकुशी की है या खुदकुशी वास्ते उन्हें मजबूर किया गया इस मामले की भी पड़ताल की लोड़ है। आने समय के मैं लगता है भी यह मामला होर तेज सीधा हो जाना। और बिहार की पुलिस के वलों जी हैगी कुछ सबका सहेली है सुशांत सिंह राजपूत की
रिले चक्रवर्ती उन्हें उसे वक्त वक्त तरावां ते परचे दर्ज किया गया। अच्छा। जो गई है सुप्रीम कोर्ट के विच कि बिहार के विच नहीं इस केस नूं शिफ्ट करके मुंबई के विच तब्दील किया जा। अच्छा। और सुप्रीम कोर्ट ने पहले गल कही है जी कि एक तो बिहार की सरकार महाराष्ट्र की सरकार ते सुशांत सिंह राजपूत अपना तीन दिन के जवाब मुकम्मल करके भेजन उसे अगले हफ्ते सुनवाई करांगे। दूजी गल यह है कल अदालत के वालों जो कह गया वह बड़ा भावुक करने वाला। अदालत ने कहा एक प्रतिभावान कलाकार एक गॉड गिफ्टड कलाकार जहानों तुर गया इस मामले के जो बोल आ रहे हैं वह खराब जनक है। सो बिहार की सरकार ने भी हम इस गल की मांग की है कि सीबीआई जांच करवानी चाहिए है। बिहार की सरकार ने असल मुंबई के भेजे अपने पुलिस कर्मचारी मामले की पड़ताल करने के लिए पर उतों का एक एसपी जरा भेजा उन्होंने इतने मुंबई के आने सार ही आइसोलेट करता 14 दिन के लिए कहने भी भाई तुम होर सूबे आए हैं 14 दिन वास्ते तुम एकांतवास च रहना पैना इस मामले का भी मुद्दा बन गया। सो आदि मैं लगता भी इस मामले के कई होर नवे मोड़ आने। बिल्कुल बिल्कुल लगता जी उदो पता लगे कि लुधियाने के तलवारा के बढ़ता एक एस एच ओ। हाँ बिल्कुल जी लुधियाने के एक मोहल्ले की लड़ाई के करके सारा कुछ होया तो दुख होया उसका कारण यह भी कि लुधियाने के एक मोहल्ले के इमारत बन रही है कोई या घर बन रहा कोई तो उसे जेसीबी मशीन से कई होर मशीन का खड़का से खरड़ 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 इदा कर देना रात को। अच्छा। जेडे मोहल्ले वाले आ उन्होंने एक हिस्से ने गल कही जी कि तुसी कल नूं अपना काम कर लो हुण असीं सौणा भी आ। दोवां तरह दे विच बहस शुरू हो गई। इन्हें चिर नूं इस मोहल्ले का एक जिहड़ा एस एच ओ आ उह घर दे विच निकल के आया उन्हें दोवां धिरां नूं शांत कराउण की कोशिश की भी भाई लड़दे का तो असीं मिल मिला के अपनी आपां इक्को मोहल्ले की गल आ भी मिल मिला के बैठ के आपां मसला हल कर लैंदे आ। इक धिरां जिहड़ी उह वाही पत्ती भारी हो गई वह एस एच ओ गल पेगी तलवारा के एस एच ओ के हमला करता एस एच ओ के लगे हम 12 घंटे हम उन्होंने उसे परचा दर्ज होया कि उन्होंने हमला किया कहने भाव यह है भी कोई मोहल्ला हो पिंड हो गली हो दुआ हो अजकल है तो सिर्फ नांदगी प्यार दलां लोग टवाणा साहब यह गल देखते ही नहीं भी यह पुलिस कर्मचारी है ज पुलिस साढ़े उत्ते भविष्य कार्रवाई करूगी असि कसूते फस जाएंगे लोगों को पुलिस का एक पैसे का डर नहीं रह गया। मैं हैरान हूं इस गल के उ जोड़े लोग है खास करके जो समाज विरोधी अंसर है तो वह डरते क्यों नहीं गए कि उन्होंने यह नहीं पता उनका परचा दर्ज हो जाऊगा साढ़े कानूनी कार्रवाई होगी। मैं तो कदे कदे भी सोचना भी सिर्फ मातड़ लोगों वास्ते है पुलिस जेडे बदमाश लोग है उन्होंने तो पुलिस भी कुछ नहीं कह देगी तो वह पुलिस को टिक जाते हैं। बिल्कुल बिल्कुल शक नहीं कोई भी उधर गोल्ड पीपी दी फॉर्चूनर दा जड़ा राज खुले है की आओ फॉर्चूनर दा राज देखो गल तो यह है जी पहली के जिस तरीके दे नाल हुण गोल्ड पीपी ते पुनीत पीपी दोवे जणियां दे उत्ते कई तरह के सवाल खड़े हुए है कि यह चोर ने यह ठग ने इन्होंने पैसे खा ले उहदे बाबत पहली गल तां मैं कहनी चाहुंदा भी जिन्हां जिन्हां लोकां ने पैसे दिते आ इन्हां दे खात्यां दे विच पाए आ सवाल सब तो वध करन दे अधिकार वह रखते मेरे वर्गा बंदा जी जिहड़ा पंजी नहीं दित्ती इन्हां नूं तां फिर मैनूं सवाल करन दा कोई बड़ा हक है नहीं गा नहीं हैगा पर साडे समाज दी इक त्रासदी है भी भावें दित्ता पड़ना होवे पर जदों गाला कढ रहे आ ते विच उह वी बंदे गाला कढ गए ते जिन्हां ने कदे गुआंढी नूं पानी दा गलास नहीं पुछया हुंदा। सो इस करके भाई लोड़ दे मुताबक तरीके दे मुताबक अपने सवाल खड़े करने चाहीदे आ। पुनीत पीपी ते गोल्ड पीपी ये पंजाब पुलिस दे विच दोवे मुंडे इन्होंने पिछले लंबे समय तो समाज सेवा शुरू की है पर हुण सवाल यह उठा भी यह समाज सेवा नहीं धंधा बना के चलते हैं हुण नवी गल सामने आई भी इन्होंने पैसे जिहड़े कि लोगों ने दसवंध के तौर पर भेजे मदद के तौर पर भेजे आ उन्होंने नाल इन्होंने फॉर्चूनर गड्डियां ले लिया पर कल एक बंदा सामने आया जिहदा नाम है सचिन उन्हें यह गल कही है जी कि यह असल दे विच गड्डी मेरी आ मैं ही इन्हों गड्डी वरतने वास्ते दी हुई है तो यह कोई मुद्दा है नहीं गा एडा जिदा के बनाया जा रहा हम मेरी एक बेनती देखो किसी के मन के कुछ पता नहीं होंगे तुम मैं पैसे भेजो थोनू क्या पता भी भाई कहने की वरतों करनी है कि दुरवरतों करनी है बंदे के मूह के उत्ते थोड़ी लिखा होंगे भी भाई ये चोर है ठग है ज ईमानदार है। बेनती यह है भी जे असी वक्त देशों के पंजाबी बैठे हैं असी ना काले कदमी भावुक होकर पैसे भेजने शुरू कर देंगे पंजाब के
पर पहला मामले की पड़ताल कर लिया करो। बहुत सारे लोग सानू भी कह रहे, मैनू भी कह देंगे भी फलानी असी वीडियो देखी सी उन्होंने घरे पैसे पहुंचा सकते हो। मैं तो पूरा जवाब दे दिना भी भाई तुम आपके किसी रिश्तेदार के राही भेजो, पहला उस मसले की पड़ताल कराओ, वह पटियाले आ, वह बरनाले आ, वह बठिंडे आ, वह फिरोजपुर आ। बाद शक करोगे कल कि साडे पैसे पहुंचे कि नहीं पहुंचे, पूरे पहुंचे कि नहीं पहुंचे, साडे कहीं बच्चे कोई बैठा सीगा कि आतंकी बंदा खा गया। ये चंगी गल यह है भी तुम आपके पैसे आप बचाओ, पहला पड़ताल कर लो। सो जो भैया भीर ने विदेश के बैठा ने किसी लोड़वंद की मदद करनी होंगी या कोई वीडियो देखते हो, सब तो पहला आपके किसी भैन भरा दोस्त मित्र सके संबंधी चाचे ताए को कहो भी दो तीन दिन उसकी पड़ताल करके आ भी यह गल सची है जी तुम्हें पता लगी है, क्योंकि असी पांच मिनट का समा नहीं कढ़ देगी पर असी पांच लाख रुपया कढ़ लेंगे। पर पहला तुम आपकी पड़ताल करवाया करो, आपके चाचे ताए को कह दिया करो भी भाई किराया भाड़ा भी साढ़े को लैसा, सच्चाई का पता करके आ। पर जो सच्चाई का पता लग गया सीधा उन्होंने लोगों तक पैसा पहुंचाया करो, राह के कोई विचोला ना रखा करो। बहुत सारे लोग यह गल कह देंगे कि भाई साढ़े को जोड़े साढ़े रिश्तेदार आ वो साढ़े कहने च नहीं गए, पता भी उन्होंने जाना कि नहीं जाना, भी इन्नी कि तक खेचल थानू करनी पेगी जेकर मदद करनी है किसी की। बाद गाला क्ढण के नो पहला तसली कर लिया करो। जी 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 बिल्कुल टैन साहब, खबर तीन चार होर पी पर समा जात नहीं दे रहा, अद्धे मिनट का समा है। एक पोते ने दादी कुटती, गल महिला कमीशन तक चली गई, की आ कहानी है अद्धे मिनट च। देखो जी ये लुधियाने के वालों खबर आई थी पिछले दिन, इसे पता लगा सीगा जी कि एक पोते ने अपनी दादी नूं पुलिस के घरों बाहर लिया ते थप्पड़ मारना दादी दे। 80 साल तो उपर की उम्र दादी दी, तीर कमान वर्गी बेचारी बनी पई है, चौके कमान वर्गी जिहड़ा झुरड़ियां नाल भरिया होया, ते बड़ा तरस आया सी इस गल दे उत्ते कि इहो जे लाड़की पोते भी हैगे आ, लोग हैगे जिहड़े कि बजुर्गां दे उत्ते हाथ चुकदे आ ते उहनां नूं इस तरीके का व्यवहार करते हैं। पर हुण पता लगा जी कि इस मामले के उत्ते महिला कमिशन ने नोटिस लिया ते खन्ने के पुलिस अधिकारियों नूं इह गल कही है भी एक औरत के उत्ते बजुर्ग औरत के उत्ते इहदा हाथ चुकिया गया, मामले के बारे मुकम्मल जानकारी भेजो। थैंक यू टैन साहब, बहुत बहुत धन्यवाद, शुक्रिया जी, लैने आजाद फिर मिलने के बाद धन्यवाद। सो दोस्तों इस सवान टैना जी खबर खबरसार चलते हैं जी अगले प्रोग्राम वाल, मैनू दो इजाजत फिर मिलने के बाद, सत श्री अकाल दोस्तों।